ਇੱਕ ਵਾਰ ਦੀ ਗੱਲ ਹੈ, ਜੰਗਲ ਦੇ ਇੱਕ ਦਰਖਤ ਤੇ ਇੱਕ ਚਿੜੀ ਅਤੇ ਇੱਕ ਪੰਛੀ ਰਹਿੰਦੇ ਸਨ। ਇੱਕ ਦਿਨ ਦੋਵਾਂ ਨੇ ਮਿਲ ਕੇ ਦਰਖਤ ਤੇ ਇੱਕ ਸੁੰਦਰ ਆਲਣਾ ਬਣਾਇਆ। ਜਲਦੀ ਹੀ ਪੰਛੀ ਨੇ ਆਲਣੇ ਦੇ ਵਿੱਚ ਆਂਡੇ ਦਿੱਤੇ। ਜਿਵੇਂ-ਜਿਵੇਂ ਸਮਾਂ ਬੀਤਦਾ ਗਿਆ, ਚਿੜੀ ਅਤੇ ਪੰਛੀ ਆਂਡਿਆਂ ਦੇ ਵਿੱਚੋਂ ਬੱਚਿਆਂ ਦੇ ਬਾਹਰ ਆਉਣ ਦੀ ਉਡੀਕ ਕਰਨ ਲੱਗੇ। ਇੱਕ ਵਾਰ ਦੀ ਗੱਲ ਹੈ, ਜੰਗਲ ਦੇ ਵਿੱਚ ਬਹੁਤ ਗਰਮੀ ਸੀ ਤੇ ਸਾਰੇ ਜਾਨਵਰ ਗਰਮੀ ਤੋਂ ਪਰੇਸ਼ਾਨ ਘੁੰਮ ਰਹੇ ਸਨ। ਫਿਰ ਇੱਕ ਗੁੱਸੇ ਦੇ ਵਿੱਚ ਹਾਥੀ ਉੱਥੇ ਆਇਆ। ਉਹ ਗਰਮੀ ਤੋਂ ਪਰੇਸ਼ਾਨ ਹੋ ਕੇ ਇੱਧਰ-ਉੱਧਰ ਘੁੰਮ ਰਿਹਾ ਸੀ ਤੇ ਕੁਝ ਥਾਵਾਂ ਤੇ ਉਹ ਵੱਡੇ ਦਰਖਤਾਂ ਨੂੰ ਆਪਣੇ ਤਣੇ ਦੇ ਨਾਲ ਫੜ ਕੇ ਹਿਲਾ ਰਿਹਾ ਸੀ ਅਤੇ ਕੁਝ ਥਾਵਾਂ ਤੇ ਉਹ ਝਾੜੀਆਂ ਨੂੰ ਆਪਣੇ ਪੈਰਾਂ ਹੇਠ ਮਿੱਧ ਰਿਹਾ ਸੀ। ਹਾਥੀ ਉੱਚੀ-ਉੱਚੀ ਚਿੰਗਾੜੇ ਮਾਰ ਰਿਹਾ ਸੀ ਅਤੇ ਛੋਟੇ ਜਾਨਵਰ ਉਸ ਦਾ ਭਿਆਨਕ ਰੂਪ ਦੇਖ ਕੇ ਡਰ ਗਏ ਸਨ। ਅਚਾਨਕ ਹਾਥੀ ਨੇ ਉਸ ਦਰਖਤ ਤੇ ਵੀ ਹਮਲਾ ਕਰ ਦਿੱਤਾ ਜਿਸ ਤੇ ਚਿੜੀ ਅਤੇ ਪੰਛੀ ਦਾ ਆਲਣਾ ਸੀ। ਆਪਣੇ ਤਣੇ ਦੇ ਨਾਲ ਉਸਨੇ ਉਹ ਟਾਹਣੀ ਤੋੜ ਦਿੱਤੀ ਜਿਸ ਦੇ ਉੱਤੇ ਪੰਛੀ ਨੇ ਆਪਣਾ ਆਲਣਾ ਬਣਾਇਆ ਸੀ। ਆਲਣਾ ਟੁੱਟ ਕੇ ਜ਼ਮੀਨ ਤੇ ਡਿੱਗ ਪਿਆ ਅਤੇ ਪੰਛੀ ਦੇ ਆਂਡੇ ਵੀ ਟੁਕੜੇ-ਟੁਕੜੇ ਹੋ ਗਏ। ਗਰੀਬ ਚਿੜੀ ਅਤੇ ਪੰਛੀ ਆਪਣੇ ਬੱਚਿਆਂ ਨੂੰ ਯਾਦ ਕਰਕੇ ਰੋਣ ਲੱਗ ਪਏ। ਉਸ ਵੇਲੇ ਇੱਕ ਲੱਕੜਹਾਰਾ ਉੱਥੇ ਆਇਆ। ਉਸਨੇ ਪੰਛੀ ਨੂੰ ਰੋਂਦੇ ਹੋਏ ਵੇਖਿਆ ਅਤੇ ਪੰਛੀ ਤੋਂ ਰੋਣ ਦਾ ਕਾਰਨ ਪੁੱਛਿਆ। ਪੰਛੀ ਨੇ ਕਿਹਾ ਕਿ ਮੇਰੇ ਸਾਰੇ ਬੱਚੇ ਮਾਰੇ ਗਏ। ਉਸ ਦੁਸ਼ਟ ਹਾਥੀ ਨੇ ਦਰਖਤ ਤੇ ਹਮਲਾ ਕਰ ਦਿੱਤਾ ਤੇ ਸਭ ਕੁਝ ਤਬਾਹ ਹੋ ਗਿਆ। ਕੀ ਤੁਸੀਂ ਉਸ ਤੋਂ ਬਦਲਾ ਲੈਣ ਦੇ ਵਿੱਚ ਮੇਰੀ ਮਦਦ ਕਰ ਸਕਦੇ ਹੋ? ਮੈਂ ਉਸ ਨੂੰ ਮਾਰਨਾ ਚਾਹੁੰਦਾ ਹਾਂ। ਲੱਕੜਹਾਰਾ ਪੰਛੀ ਦੇ ਦੁੱਖ ਨੂੰ ਦੇਖ ਕੇ ਖੜਾ ਨਹੀਂ ਹੋ ਸਕਿਆ, ਇਸ ਲਈ ਉਸਨੇ ਪੰਛੀ ਦੀ ਮਦਦ ਕਰਨ ਦਾ ਫੈਸਲਾ ਕੀਤਾ। ਪੰਛੀ ਅਤੇ ਲੱਕੜਹਾਰਾ ਇਕੱਠੇ ਹਾਥੀ ਨੂੰ ਮਾਰਨ ਦਾ ਤਰੀਕਾ ਸੋਚਣ ਲੱਗੇ ਅਤੇ ਜਲਦੀ ਹੀ ਉਸਦੇ ਦਿਮਾਗ ਦੇ ਵਿੱਚ ਇੱਕ ਯੋਜਨਾ ਆਈ। ਲੱਕੜਹਾਰੇ ਨੇ ਆਪਣੇ ਬਜ਼ੁਰਗਾਂ ਤੋਂ ਸੁਣਿਆ ਸੀ ਕਿ ਜੇਕਰ ਦੁਸ਼ਮਣ ਜ਼ਿਆਦਾ ਸ਼ਕਤੀਸ਼ਾਲੀ ਹੈ ਤਾਂ ਉਸ ਨੂੰ ਇਕੱਠੇ ਕੰਮ ਕਰਕੇ ਤਬਾਹ ਕੀਤਾ ਜਾ ਸਕਦਾ ਹੈ। ਇਸ ਦੇ ਲਈ ਸਿਰਫ ਇੱਕ ਚੰਗੀ ਯੋਜਨਾ ਦੀ ਲੋੜ ਹੈ। ਇਸ ਕੰਮ ਨੂੰ ਪੂਰਾ ਕਰਨ ਦੇ ਲਈ ਲੱਕੜਹਾਰੇ ਨੂੰ ਆਪਣੇ 3 ਦੋਸਤ ਮੱਖੀ, ਡੱਡੂ ਅਤੇ ਪੰਛੀ ਦੀ ਮਦਦ ਦੀ ਲੋੜ ਸੀ। ਸਾਰੇ ਦੋਸਤਾਂ ਨੇ ਮਿਲ ਕੇ ਫੈਸਲਾ ਕੀਤਾ ਕਿ ਉਹਨਾਂ ਨੂੰ ਕੀ ਕਰਨਾ ਚਾਹੀਦਾ ਹੈ ਤਾਂ ਜੋ ਹਾਥੀ ਨੂੰ ਉਸਦੇ ਕੰਮਾਂ ਦੀ ਸਜ਼ਾ ਦਿੱਤੀ ਜਾ ਸਕੇ। ਲੱਕੜਹਾਰੇ ਨੇ ਮੱਖੀ ਨੂੰ ਹਾਥੀ ਦੇ ਕੰਨ ਦੇ ਕੋਲ ਜਾਣ ਅਤੇ ਮਿੱਠੀ ਆਵਾਜ਼ ਦੇ ਵਿੱਚ ਗੁੰਜਾਉਣ ਦੇ ਲਈ ਕਿਹਾ ਤਾਂ ਜੋ ਹਾਥੀ ਸੌਂ ਜਾਵੇ। ਯੋਜਨਾ ਅਨੁਸਾਰ ਪੰਛੀ ਅਤੇ ਲੱਕੜਹਾਰਾ ਇੱਕੋ ਸਮੇਂ ਆਪਣੀਆਂ ਸਖਤ ਛੋਟੀਆਂ ਚੁੰਝਾਂ ਦੇ ਨਾਲ ਹਾਥੀ ਦੀਆਂ ਅੱਖਾਂ ਤੇ ਹਮਲਾ ਕਰਨਗੇ। ਪੰਛੀ ਅਤੇ ਲੱਕੜਹਾਰਾ ਦੇ ਹਮਲੇ ਕਾਰਨ ਹਾਥੀ ਦੀਆਂ ਦੋਵੇਂ ਅੱਖਾਂ ਫਟ ਜਾਣਗੀਆਂ ਅਤੇ ਉਹ ਅੰਨਾ ਹੋ ਜਾਵੇਗਾ। ਜਦੋਂ ਉਹ ਆਪਣੀਆਂ ਅੱਖਾਂ ਦੇ ਵਿੱਚ ਜਲਨ ਤੋਂ ਰਾਹਤ ਪਾਉਣ ਦੇ ਲਈ ਪਾਣੀ ਦੀ ਭਾਲ ਦੇ ਵਿੱਚ ਇੱਧਰ-ਉੱਧਰ ਭਟਕਦਾ ਰਹੇਗਾ ਤਾਂ ਡੱਡੂ ਦਲਦਲ ਦੇ ਵਿੱਚ ਲੁਕ ਜਾਵੇਗਾ ਅਤੇ ਉੱਥੇ ਬੈਠ ਜਾਵੇਗਾ ਅਤੇ ਕੁੜਕੁੜ ਕਰਨਾ ਸ਼ੁਰੂ ਕਰ ਦੇਵੇਗਾ। ਡੱਡੂ ਦੀ ਆਵਾਜ਼ ਸੁਣ ਕੇ ਅੰਨਾ ਹਾਥੀ ਸੋਚੇਗਾ ਕਿ ਇੱਥੇ ਕੋਈ ਤਲਾਅ ਹੈ ਅਤੇ ਉਸ ਨੂੰ ਤਲਾਅ ਸਮਝ ਕੇ ਉਹ ਆ ਕੇ ਦਲਦਲ ਦੇ ਵਿੱਚ ਫਸ ਜਾਵੇਗਾ ਅਤੇ ਉਹ ਉੱਥੇ ਹੀ ਮਰ ਜਾਵੇਗਾ। ਇਹ ਯੋਜਨਾ ਸਾਰਿਆਂ ਨੂੰ ਦੱਸਣ ਤੋਂ ਬਾਅਦ ਸਾਰੇ ਆਪਣੇ ਕੰਮ ਦੇ ਵਿੱਚ ਰੁੱਝ ਗਏ। ਮੱਖੀ ਹਾਥੀ ਦੇ ਕੰਨ ਦੇ ਕੋਲ ਗੂੰਜਣ ਲੱਗੀ ਜਿਸ ਕਾਰਨ ਹਾਥੀ ਸੌਂ ਗਿਆ। ਫਿਰ ਪੰਛੀ ਅਤੇ ਲੱਕੜਹਾਰੇ ਨੇ ਆਪਣਾ ਕੰਮ ਕੀਤਾ ਅਤੇ ਆਪਣੀਆਂ ਚੁੰਝਾਂ ਦੇ ਨਾਲ ਹਾਥੀ ਤੇ ਹਮਲਾ ਕਰ ਦਿੱਤਾ। ਉਸ ਦੀਆਂ ਅੱਖਾਂ ਕੱਢ ਦਿੱਤੀਆਂ। ਇਸ ਤੋਂ ਬਾਅਦ ਡੱਡੂ ਨੇ ਹਾਥੀ ਨੂੰ ਦਲਦਲ ਦੇ ਵਿੱਚ ਸੁੱਟ ਦਿੱਤਾ ਜਿਸ ਕਾਰਨ ਹਾਥੀ ਦੀ ਮੌਤ ਹੋ ਗਈ। ਇਸ ਤਰ੍ਹਾਂ ਉਹਨਾਂ ਸਾਰਿਆਂ ਨੇ ਉਸ ਦੁਸ਼ਟ ਹਾਥੀ ਤੋਂ ਛੁਟਕਾਰਾ ਪਾ ਲਿਆ। ਚਿੜੀ ਅਤੇ ਪੰਛੀ ਦੇ ਬੱਚੇ ਵਾਪਸ ਤਾਂ ਨਹੀਂ ਆ ਸਕੇ, ਪਰ ਇਹਨਾਂ ਛੋਟੇ ਜਾਨਵਰਾਂ ਅਤੇ ਪੰਛੀਆਂ ਦੀ ਸਿਆਣਪ ਦੇ ਨਾਲ ਜੰਗਲ ਦੇ ਬਾਕੀ ਜਾਨਵਰਾਂ ਨੇ ਵੀ ਦੁਸ਼ਟ ਹਾਥੀ ਤੋਂ ਛੁਟਕਾਰਾ ਪਾ ਲਿਆ। ਇਸ ਘਟਨਾ ਤੋਂ ਬਾਅਦ ਜੰਗਲ ਦੇ ਵਿੱਚ ਰਹਿਣ ਵਾਲੇ ਸਾਰੇ ਪੰਛੀਆਂ ਅਤੇ ਜਾਨਵਰਾਂ ਨੇ ਇਹਨਾਂ ਛੋਟੇ ਜਾਨਵਰਾਂ ਦਾ ਧੰਨਵਾਦ ਕੀਤਾ।